रशीद ने मेरे ना जबरदस्ती जाके तरगिया च जनाह किया बंदे नाल लैके, तो उनकी वजह तो मैं एफ आई आर कटाण लगी सा। तो एफ आई आर के वजह तो इन्हें मेरे ना दबा दबा निकाह कर लिया मुसलमान करके। तो पहला नाम मेरा बशीरा सी क्रिश्चन, तो हूँ ना जो कि पहले क्रिश्चियन थी, फिर इन्होंने सलाम कबूल किया। सलाम किस वजह से कबूल किया हम इनसे बात करते हैं और इनसे जानते हैं कि क्योंकि इनके ऊपर जुल्म किया जा रहा है, इसलिए ये मीडिया पे आई हैं और ये अपना बयान रिकॉर्ड करवाना चाहती हैं। इनसे जानते हैं कि इन्होंने इस्लाम किस वजह से कबूल किया था और उसके बाद इनकी ज़िंदगी में क्या कुछ हो रहा है। अस्सलाम वालेकुम। वालेकुम सलाम। अच्छा मैंने तुसी यह दसो कि तुसी पहले क्रिश्चियन साजे, इस्लाम किस वजह से कबूल किया? बस रशीद ने मेरे ना जबरदस्ती जाके तरगिया च जनाह किया बंदे नाल लैके, तो उनकी वजह तो मैं एफ आई आर कटाण लगी सा। तो एफ आई आर के वजह तो इन्हें मेरे ना दबा दबा निकाह कर लिया मुसलमान करके। तो पहला नाम मेरा बशीरा सी क्रिश्चन, तो हूँ ना शरीफा रख दिता है, तो मुसलमाना मेरा नाम शरीफ है। उस तो लग के इन्हें निकाह करके मेरे ना जबरदस्तियाँ की। अच्छा तुम मैं ये दसो कि पहले तुम क्रिश्चन साजे इन्हें बंद ले जाके जनाह किया? जबरदस्ती की रशीद है किन्नी देर पहले दी गल है जेड़ा तुहाडे नाल ऐसा ना होया या सारा वाकया होया किन्नी देर पहले दी? पहले 8-9 साल हो। 8-9 साल हो गए। उस बाद तुसी निकाह कर लिया। निकाह करन तो बाद जेड़ा रशीद है निकाह कर लिया से, असी दस्ते निकाह कर लिया। सलाम कबूल करन तो बाद निकाह कीता? नहीं, सलाम कबूल करके निकाह कीता। हां सलाम कबूल करन तो बाद तुसी निकाह कर लिया। निकाह करके रशीद जेड़ा वो पहले तो शादीशुदा सी? हां पहले शादीशुदा सी। रशीद दा पता है कि वो पहले तो शादीशुदा? पता है, आंदे से साडे कोल सब कुछ है, जिम्मेदार है, हर शह दुनिया दे गई, किला किला मापिया का पुत्र है। तो इन्हें आख्या भी असं तेन हर शह दया जगह भी दयान दे। उन्हें मम्मा भी कहा है भी उन्हें माँ ने आख्या भी मैं तेन कार ले जा के बावा ने, फिर मैं लिया के तो छड़कते निकाह करके छड़कते छड़ दिता। यानी कि तुहाडे नाल पहले जनाह किया है, तो जो तुम परचा करवाण लगे तुहानू ने कहा कि असं तुहानू इज्जत घर की इज्जत बनावे, ਤੁਹਾਡੇ ਨਾਲ ਸ਼ਾਦੀ ਕਰਕੇ ਤੁਹਾਨੂੰ ਆਪਣੇ ਘਰ ਰੱਖਾਂ ਦੇ ਸਾਰਾ ਕੁਝ ਕਰਾਂ ਦੇ, ਜਦੋਂ ਨਿਕਾਹ ਹੋ ਗਿਆ ਉਸ ਤੋਂ ਬਾਅਦ ਸੜਕ ਤੇ ਛੱਡ ਦਿੱਤਾ? ਹਾਂਜੀ, ਉਦੋਂ ਸੜਕ ਤੇ ਛੱਡ ਦਿੱਤਾ। ਉਦੋਂ ਕਿੰਨੀ ਕਿ ਮੈਂ ਸਰਕਾਰੀ ਮੋਟਰ ਤੇ ਬੈਠੀ? ਸਰਕਾਰੀ ਮੋਟਰ ਤੇ? ਤੇ ਤੁਹਾਡੇ ਕੋਲ ਆਂਦਾ ਜਾਂਦਾ ਨਹੀਂ ਸੀ? ਖਰਚਾ ਵਗੈਰਾ ਤੁਹਾਨੂੰ ਨਹੀਂ ਸੀ ਦਿੰਦਾ? ਨਹੀਂ, ਖਰਚਾ ਨਹੀਂ ਸੀ ਦਿੰਦਾ ਆਂਦਾ ਸੀ, ਜੇ ਮੈਂ ਖਰਚਾ ਮੰਗਦੇ ਤਾਂ ਮੈਨੂੰ ਮਾਰਦਾ ਕੁੱਟਦਾ ਬੜਾ ਸੀ। ਨਿਕਾਹ ਤੋਂ ਬਾਅਦ? ਹਾਂਜੀ, ਇੱਕ ਵਾਰੀ ਬੱਚਾ ਵੀ ਆਉਣ ਵਾਲਾ ਹੋਇਆ ਤੇ ਉਹਨੂੰ ਵੀ ਉਹਨੇ ਜ਼ਾਇਆ ਕਰਾ ਦਿੱਤਾ ਮੇਰਾ। ਇਹ ਜਿਹੜੇ ਤੁਹਾਡੀ ਫੈਮਿਲੀ ਸੀ ਉਹਨਾਂ ਨੇ ਫਿਰ ਤੁਹਾਨੂੰ ਕਬੂਲ ਨਹੀਂ ਕੀਤਾ, ਮਤਲਬ ਕਿ ਵਾਪਸ ਕਿਹਾ ਵੀ ਤੁਸੀਂ ਵਾਪਸ ਘਰ ਆ ਜੀ? ਨਹੀਂ ਜੀ, ਉਹ ਨਹੀਂ ਵੜਨ ਦਿੰਦੇ ਮੈਨੂੰ। ਉਹਨਾਂ ਨੇ ਇਹਨਾਂ ਦੇ ਮੁਸਲਮਾਨਾਂ ਕੋਲ ਜਾ, ਮੁਸਲਮਾਨਾਂ ਦੇ ਪੇਟੇ ਲੱਗ। ਹੁਣ ਤੁਹਾਡਾ ਕੀ ਮਾਮਲਾ ਹੋਇਆ ਵੀ ਤੁਸੀਂ ਦੁਬਾਰਾ ਫਿਰ ਜਿਹੜਾ ਨਾ ਉਹਦੇ ਖਿਲਾਫ ਐਫ ਆਈ ਆਰ ਕਰਵਾਉਣ ਵਾਸਤੇ ਥਾਣੇ ਆਏ ਜੀ? ਹੁਣ ਜੀ ਮੈਨੂੰ ਆਂਦਾ ਚਲਾ ਸੁਲਾ ਕਰੀ, ਮੈਂ ਫੈਮਿਲੀ ਕੋਰਟ ਕੇਸ ਕੀਤਾ ਸੀ ਨਾ, ਤੇ ਆਂਦਾ ਚਲਾ ਆਪਾਂ ਘਰ ਚੱਲਣੇ ਆ, ਸੁਲਾ ਕਰਨੇ ਆ, ਉਹਦੇ ਬੱਚਿਆਂ 'ਚ ਲੈ ਗਿਆ ਮੈਨੂੰ। 10,000 ਰਾਤ ਦੇ ਟਾਈਮ ਹੈ ਅਤੇ ਬੱਚਿਆਂ 'ਚ ਲਿਜਾ ਕੇ ਅਤੇ ਮੈਨੂੰ ਆਂਦਾ ਫੈਮਿਲੀ ਕੋਰਟ ਕੇਸ ਚੁੱਕ ਲਾ। ਮੈਂ ਕਿਹਾ ਠੀਕ ਹੈ, ਜੇ ਤੁਸੀਂ ਵਿਕਾਰ ਲੈਂਦਾ ਤਾਂ ਮੈਂ ਵੀ ਚੁੱਕ ਲੈਣੀ ਕੇਸ, ਮੈਂ ਕੀ ਕਰਨਾ। ਅਤੇ ਆਂਦਾ ਇਹ ਜੇ ਕੇਸ ਕਰਨਾ ਤੈਨੂੰ ਵੜਨ ਦਿਆਂ ਤਾਂ ਫਿਰ। ਅਤੇ ਮੈਂ ਆਖ ਬੈਠੀ ਵੀ ਮੈਂ ਵੀ ਨਹੀਂ ਕੇਸ ਚੁੱਕਦੀ, ਅਤੇ ਇੱਥੋਂ ਮੈਨੂੰ ਚਪੇਟੇ ਹੀ ਡੈ ਪਿਆ, ਅਤੇ ਸਾਰਾ ਟੱਬਰ ਮੈਨੂੰ ਕੁੱਟਣ ਡੈ, ਸਾਰੇ ਘਰ ਵਾਲੇ ਕੁੱਟਣ ਲੱਗ, ਸਾਰੇ ਘਰ ਵਾਲੇ ਕੁੱਟਣ ਡੈ, ਅਤੇ ਮਾਰ ਕੇ ਮੇਰੀਆਂ ਪਸਲੀਆਂ 3 ਟੁੱਟੀਆਂ ਨਿਕਲੀਆਂ ਨੇ, ਮੈਂ ਮੈਡੀਕਲ ਵੀ ਕਰਾਇਆ। 3 ਪਸਲੀਆਂ ਟੁੱਟ ਗਈਆਂ ਨੇ? ਆਪਦੇ ਘਰ ਲਈ ਜਾ ਕੇ ਮਾਰਿਆ? ਹਾਂਜੀ, ਆਪਦੇ ਘਰ ਲਈ ਗਿਆ। ਤੇ ਮੇਰੀ ਕੋਈ ਸੁਣਦਾ ਗਿਣਦਾ ਨਹੀਂ, ਮੇਰੀ ਕੋਈ ਬਾਤ ਨਹੀਂ, ਮੈਂ ਐਵੇਂ ਰੁਲੀ ਫਿਰਨੀ, ਨਾ ਮੈਨੂੰ ਪਿਛਲਾ ਸੰਭਾਲਦਾ ਨਾ ਕੁਛ। ਹੁਣ ਮੈਂ ਕਿੱਧਰ ਨੂੰ ਜਾਵਾਂ? ਮੈਂ ਨਾ ਸਾਈਆਂ ਵਿੱਚ ਵੜ ਸਕਦੀ, ਨਾ ਮੈਂ ਮੁਸਲਮਾਨਾਂ 'ਚ ਰਹਿ ਸਕਦੀ। ਹੁਣ ਮੈਨੂੰ ਵੀ ਕੋਈ ਰਾਸਤਾ ਹੀ ਨਹੀਂ ਦਿਸਦਾ। ਇਹ ਬੰਦੇ ਨੇ ਮੈਨੂੰ ਇੰਨਾ ਕੁ ਕੰਮ ਪਾਗਲ ਕਰ ਛੱਡਿਆ ਕਿ ਆਖਣ ਦੀ। ਕਰਦਾ ਕੀ ਰਸ਼ੀਦ ਜਿਹੜਾ? ਕੰਮ ਕਰਦਾ, ਟਰੈਕਟਰ ਟਰਾਲੀਆਂ ਕਰਦੀਆਂ ਨੇ, ਹਰ ਸ਼ਹਿ ਕਰਦੀ, ਜ਼ਮੀਨ ਪਾਂਡੇ ਵਾਲਾ। ਅੱਛਾ,
जमीन भांडे वाला तो मैनू नहीं कुछ भी दे रहा, बिल्कुल खर्चा नहीं दे रहा। नहीं खर्चा कोई एक रुपया देने ते नहीं खुश हैगा, जो मांगनी ओद ही कुटदा। ਹੁਣ ਤੁਸੀਂ ਕਿੱਥੇ ਰਹਿੰਦੇ ਪਏ ਹੋ? ਉੱਥੇ ਸਰਕਾਰੀ ਮੋਟਰ ਤੇ ਰਹਿੰਦੇ, ਮੋਟਰ ਤੇ ਰਹਿੰਦੇ, ਆਪਦੇ ਘਰ ਵੀ ਨਹੀਂ ਲੈ ਕੇ ਗਿਆ? ਨਹੀਂ ਆਪਦੇ ਘਰ ਨਹੀਂ ਲੈ ਕੇ। ਸਰਕਾਰੀ ਮੋਟਰ ਕਿਹੜੀ ਜਗ੍ਹਾ ਤੇ ਜਿੱਥੇ ਤੁਸੀਂ ਰਹਿੰਦੇ? ਮਾਨਾ ਦੇ ਨਾਲ ਮਾਨਾ ਦੇ ਨਾਲ, ਹਾਂ ਦਰਬਾਰ ਦੇ ਕੋਲ 3 ਕਿਲੋਮੀਟਰ ਪਿੰਡ ਤੋਂ ਪਿੱਛਾ ਆਏ ਕੱਲੀ ਮੋਟਰ। ਨਹੀਂ ਤੇ ਤੁਸੀਂ ਉੱਥੇ ਜਦੋਂ ਰਹਿੰਦੇ ਜੇ ਕੱਲੇ, ਤੁਹਾਨੂੰ ਕਿਸੇ ਨੇ ਕਿਹਾ ਨਹੀਂ ਤਾਂ ਕਿ ਤੁਸੀਂ ਇੱਥੇ ਕੀ ਕਰਦੇ ਸਰਕਾਰੀ ਮੋਟਰ ਤੇ? ਪੁੱਛਦੇ ਨੇ ਲੋਕਾਂ, ਸਾਰਿਆਂ ਨੂੰ ਪਤਾ ਪਿੰਡ ਵਾਲਿਆਂ ਨੇ ਵੀ ਰਸ਼ੀਦ ਨਾਲ ਨੇ ਨਿਕਾਹ ਕੀਤਾ, ਸਾਰੇ ਪਿੰਡ ਆਂਦੇ ਨੇ ਵੀ ਉੱਥੇ ਉਹਨੂੰ ਵਿਚਾਰੇ ਲਿਆ ਪਾਓ, ਨਹੀਂ ਮੰਨਦੇ ਕਿਸੇ ਦੇ ਨਾ। ਤੇ ਜਿਹੜਾ ਤੁਸੀਂ ਖਾਣਾ ਵਗੈਰਾ ਖਾਂਦੇ ਜੋ ਕਿਥੋਂ ਦਿਨਵਾ? ਮੇਰਾ ਐਡਾ ਕ ਪੁੱਤਰ ਹੈ ਮੇਰਾ, ਉਹ ਕਮਾਂਦਾ ਨਾਲ ਮੈਨੂੰ ਦਿੰਦਾ ਖਰਚ। ਯਾਨੀ ਕਿ ਉਹ ਸਹੀ ਹੈ? ਨਹੀਂ ਉਹ ਮੁਸਲਮਾਨ। ਮੁਸਲਮਾਨ ਹੋ? ਉਹ ਰਸ਼ੀਦ ਚੋਂ ਹੈ ਜਾਂ ਪਹਿਲੇ ਜਿਹੜਾ ਤੁਹਾਡੀ ਸ਼ਾਦੀ ਹੋਈ ਸੀ? ਨਹੀਂ ਪਹਿਲੇ ਚ ਹੀ ਹੈ, ਮੇਰੇ ਧੀ ਦਾ ਬੇਟਾ ਹੈ ਤੇ ਉਹ ਮੇਰੇ ਨਾਲ ਰਸ਼ੀਦ ਨੇ ਆਪਦਾ ਬੇਟਾ ਕਬੂਲ ਕੀਆ। ਯਾਨੀ ਕਿ ਉਹ ਤੁਹਾਡੀ ਬੇਟੀ ਦਾ ਬੇਟਾ ਹੈ? ਹਾਂਜੀ। ਤੇ ਰਸ਼ੀਦ ਨੇ ਜਦੋਂ ਤੁਹਾਡੇ ਨਾਲ ਨਿਕਾਹ ਕੀਤਾ ਹੈ, ਉਸ ਬਾਅਦ ਰਸ਼ੀਦ ਨੇ ਉਹਨੂੰ ਕਬੂਲ ਕਰ ਲਿਆ ਕਿ ਮੈਂ ਉਹਨੂੰ ਆਪਣੇ ਨਾਲ ਰੱਖਾਂਗਾ? ਹਾਂ ਉਹਨੇ ਜੰਮਣ ਪਰਚੀ ਵੇ ਫਾਰਮ ਸਾਰਾ ਕੁਝ ਰਸ਼ੀਦ ਦੇ ਨਾਂ ਦਾ। ਹਾਂ ਰਸ਼ੀਦ ਦਾ ਨਾਂ, ਮੇਰਾ ਵੀ ਸਨਾਤੀ ਕਾਰਡ ਬਣਿਆ ਉਹ ਵੀ ਰਸ਼ੀਦ ਦੇ ਨਾਂ ਬਣਿਆ। ਹੁਣ ਤੁਸੀਂ ਕੀ ਕਹਿਣਾ ਚਾਹੋਗੇ ਰਸ਼ੀਦ ਦੇ ਬਾਰੇ ਜਾਂ ਜਿਹੜੇ ਪੁਲਿਸ ਦੇ ਅਫਸਰਾਂ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਮੈਂ ਨਹੀਂ ਇਹੋ ਆ ਨਹੀਂ, ਮੇਰਾ ਹੱਕ ਮੈਨੂੰ ਮਿਲ ਜਾ ਬਸ। ਕਾ ਨਾਮ ਸ਼ਰੀਫਾ ਬੀਬੀ ਹੈ, ਇਹ ਪਹਿਲੇ ਕ੍ਰਿਸਚਨ ਥੀ ਲੇਕਿਨ ਇਨਕੇ ਸਾਥ ਜ਼ਨਾ ਕੀਆ ਗਿਆ। रशीद नामी शख्स जो कि माना के रहने वाला है, थाना गंडा सिंह, थाना सदर की हदूद में जो है ना ये एरिया आता है, उसने इसके साथ जब जना किया, जना करने के बाद जब इन्होंने FIR करवाने की कोशिश की है तो उसने कहा कि मैं आपके साथ निकाह कर लेता हूँ। इन्होंने निकाह कर लिया, निकाह करने के बाद इसको अपने घर नहीं लेके गया। सरकारी मोटर जो कि गाँव से तकरीबन 3 से 4 किलोमीटर दूर है, वहाँ पर ये अकेली रह रही हैं। ना इनको अब इनके घर वाले पूछ रहे हैं, ना वो पूछ रहा है। जब इन्होंने खर्चे की डिमांड की, खर्चा मांगा, तो इसको मार मार के इसकी 2 या 3 पसलियां टूट गई। ये सारे कागजात इनके पास हैं, ये देख सकते हैं आप। अब ये दर बदर के धक्के खा रही है, ना ये क्रिश्चियन फैमिली इनको एक्सेप्ट कर रही है और ना ये रशीद कर रहा है। हमारी उन अल्लाह हुकाम से गुजारिश है कि रशीद नामी जो शख्स है इसके खिलाफ जो है FIR की जाए और इसको जल्द से जल्द गिरफ्तार किया जाए और इनको इंसाफ दिलाया जाए। इसके साथ ही अपने मेज़बान उमर अली को इजाज़त दीजिए और देखते रहिए 42 बजे TV अलानी के बाद।